हाँ जी वेलकम जी। आप सब का पंजाबी अमीची चैनल के उत्ते सब वीर भैनों का बजुर्गों का बहुत बहुत स्वागत है जी। जिस तरह आप सबनों पता भी आपे वास्ते वीरों लैके आई खबर तो लैके हाजिर हैं। अज का नवा प्रोग्राम गल करेंगे आप 2 सितंबर की, तो देखते हैं आप अज दी कुछ नवी ताज़ी अपडेट्स। वीडियो में शुरू तो लैके एंड तक पूरी देखियो ताकि सारी इनफॉर्मेशन जी है जी और चंगी तरीके पता लग जाए। सब तो पहले गल करते हैं जी, आप देखते हैं इटली के हालात, उस तो बाद जो फ्लाइट्स बारे कि नवा जो टिकटा जो ऑफर आदि बारे तुम दसते हैं जो जो फ्लाइट चलनिया है। तो इस तो बाद आप होर कुछ खास खबर की गलबात करते हैं। सब तो पहला आप निगाह मार लें एक बार अज के जोड़े नवे केस आ इन्हों के वालों। जेकर गल करिए भी अज के तम पोनी की, अज इटली 2,93,067 जो टैसट अज किया गया है। कल दिनों टैसट जो थोड़ा जहाँ घट किया गया, 700 पॉजिटिविटी अज्ज जी 2.3% है, कल 2.1% से। अज्ज जो नवे केसिस की गिनती है जी, उन्होंने गिनती हैगी 6,761 अज्ज केस नवा आया। 62 लोगों की अज्ज मौत हुई है, 6,372 बंदा अज्ज ठीक भी होया। जिन्हें अपने एक्टिव जो केस है जिन्हें गिनती 1,36,898 जी चलती पई है। इस तो बाद गल करिए अगली अपडेट की जी है वैक्सीन लैके, हूँ तक 38 मिलियन लोगों की वैक्सीन जी डबल डोज जी लग चुकी है। लोम्बार्डिया अच्छ 656 केस, विनोद 844, कंपानिया 661, अमीलिया रोमानिया 529, लातसिया 404, पेमोंत 255, सिचिलिया 1182, तुस्काना 615, पूलिया 209, जूलिया 186, मार्केट 224, लिगूरिया 168, ब्रूसो 152, कलाबरिया 324, बोलसानो 64, सरदेनिया 298, उम्बरिया 131, त्रेंतो 37, बाजलिका 40, मोलिजा 10, वालदौस्त 3 जिहड़े केस आ जी नवे आए आ। इस तो बाद चलते हैं जी आप अगलिया अपडेट्स के वल। साउथ जी पहली अपडेट अपनी आ रही हैगी हैगी है जी इंडिया तो। इंडिया के काफ़ी एक जो पॉपूलर जोड़े टीवी एक्टर जोड़े अज जिन्हों की एक डैथ हुई है जो पता सवेरे लगा, सिद्धार्थ शुक्ला जो नाम सेगा, तकरीबन 40 साल की उन्होंने उम्र सी जिन्हों की अज जी है मौत हुई है हार्ट अटैक के कारण। बेसिकली रात में जी कोई दवाई खा के जोड़े लम्मे पे आ, तो सवेर में जोड़ा आ उन्होंने जी होश जी नहीं आई, तो डॉक्टर वालों यह कन्फर्म किया गया भी उन्होंने जी है जी मौत जी हो गई है, तो काफ़ी जी है माड़ी घटना वापरी है। तो इस तो बाद भी गल करते हैं अगली अपडेट की, जैसे तुम्हें आपको दस सकेगा फ्लाइट्स के बारे गल करनी है, तो फ्लाइटा बारे गल करते हैं। जो सामने भी जो स्क्रीन के शो हो रही है जी एड हैगी लांबा ट्रैवल्स वालों जी सूँ दिती गई है, तो उन्होंने जी इनफॉर्मेशन हिसाब में 7 सितंबर जी दो फ्लाइट्स डिपार्चर जी होनी है, तो ये जिहड़ियां दोनों फ्लाइट्स है जी ये अमृतसर तो जिहड़ियां चलनी है अपने इंडिया तो, एक हैगी स्पाइस जैट तो दूजी हैगी इंडिगो, तो 7 तरीक नूं दोनों जिहड़ियां फ्लाइटां चलनियां है। एक जिहड़ी है जी अमृतसर तो जिहड़ी है बैरगम जानी है, दूजी जिहड़ी अमृतसर तो रोम जिहड़ी है जानी भी फ्लाइट। तो जिहड़े भी अपना उत्थे इंडिया अपना जिहड़े वीर हले आउणा चाहुंदे आ तो वो फ्लाइटां दे विच वी जिहड़ा आ सकते आ, तो जिहड़े थले दित्ते गए नंबर तुसीं इहनां दे नाल जिहड़ा है कॉन्टैक्ट कर सकते हैं। इस तो अलावा बाकी वीरों एक होर अपडेट यह भी है भी जिहड़ियां होर फ्लाइटां जिहड़ियां है बाकी भी जिहड़ियां चल रही हैं, जिहड़ा है अफगानिस्तान थोड़ी जिहड़ी है विच प्रॉब्लम जिहड़ी है आ रही है। तो अपने किसी सानू अपने वीर का जिहड़ा एक मैसेज आया सीगा, उन्होंने कहा सीगा भी उन्होंने जिहड़ा कोई रिश्तेदार है जी जिहड़ा भी पैरिस जिहड़ी है वो यूरोप तो जिहड़ी इंडिया तो गए है, तो कल ही गए फ्लाइट के विच, तो उस तो अलावा जिहड़ियां फ्लाइटां कह रहे हैं भी होर भी चलदी हैं, कतर एयर भी चलती है, इंडिया जिहड़ी इंडियन एयरलाइन जिहड़ी वो भी चलती है एयर इंडिया, तो तुम वो भी जिहड़ियां फ्लाइटा है उन्होंने भी जिहड़ा आ आ सकते हैं। मैं तुम दोबारा एक बार फिर तो दस दिंदा वीरों जिहड़ियां फ्लाइटा है जी इटली ने खोल दित्तियां, इटली वालों जिहड़ा बैन हुण फ्लाइटा ते जिहड़ा नहीं लगा हैगा, इस करके ना ही इंडिया ने कोई बैन लगाया है, तो इस करके जिहड़ियां बाकी फ्लाइटा जिहड़ियां वो भी जिहड़ियां चलदियां पईयां आ। बाकी इहदे बारे असीं 100% श्योर नहीं हैगे क्योंकि फ्लाइटा दा जिहड़ा काम हुंदा कि जहाज़ ने चलना कि फ्लाइट चलनी ये जिहड़ा एजेंसियां जिहड़ियां हुंदियां फ्लाइट्स दियां वो साडे नालों ज़्यादा जानदे इस बारे, सो सानू जिनी कि इनफॉर्मेशन मिलती है ना आप जी इनफॉर्मेशन जी अगर शेयर कर दी है। बाकी हम सूँ बारे नहीं पता है भी कि फ्लाइट जी चल रही है इस वक्त भी कि जी मिली है ज नहीं मिली, तो जैसे जे किसी अपने वीर थोड़े जो साड़ी वीडियो देख रहा किसी को पता आ तो वो थानू कमेंट थले जो लिख दे आप कमेंट पिन कर देवे तो कि जे अपने वीर वीडियो देख रहे हैं उन्होंने पता लग जाए भी कि फ्लाइट जी इस वक्त जी चल रही है वो लैके टिकटा लैके बंदा आ जाए। इस तो अलावा बाकी कई सूँ भी कमेंट है भाजी असं इंडिया जाना हो जे हूँ असं जा सकते हैं कोई रिस्क तो नहीं है, तुम जी इंडिया जेकर जाना चाहते हो जा सकते हैं कोई रिस्क तो नहीं है क्योंकि फ्लाइट जी खुलियाँ इंडिया तो पहले जा सकते थे तो हूँ भी तुम जो कोई भी ऐसी प्रॉब्लम जी नहीं गई। सो बाकी भी थोड़ी जी इनफॉर्मेशन हैगी अपनी जो फ्लाइटा के रिलेटेड जिनी कि सूँ इनफॉर्मेशन आप जी क्लीयर करती है कोशिश की दसन की। इस तो अलावा बाकी एक होर इनफॉर्मेशन है जेकर अपना किसी वीर ने कोई अपनी कोई ऐड करवानी है सूँ तुम जो मैसेज कर सकते इंस्टाग्राम के उत्ते आप कोशिश करेंगे तो जी एड है कर सकीए, तो असं जो प्रमोशन है वह पेड प्रमोशन बिल्कुल नहीं करीदा अपने लोगों का, फ्री एड जी करी दी है
ਅਤੇ ਇਸ ਤੋਂ ਇਲਾਵਾ ਜੇਕਰ ਵੀ ਤੁਸੀਂ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ ਤਾਂ ਉੱਥੇ ਜਾ ਕੇ ਸਾਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਉੱਥੇ ਜੇਕਰ ਸਾਡੇ ਕੋਈ ਸਵਾਲ ਹੁੰਦਾ ਤਾਂ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਰਿਪਲਾਈ ਕਰਨ ਦੀ ਡਾਇਰੈਕਟ। ਅਤੇ ਵੀਰ ਉਸ ਤੋਂ ਬਾਅਦ ਚੱਲਦੇ ਹਾਂ ਇੱਕ ਹੋਰ ਅੱਜ ਦੀ ਵੱਡੀ ਅਪਡੇਟ ਦੇ ਵੱਲ, ਜਿਹੜੀ ਕਿ ਹੈਗੀ ਹੈ ਮਾਰੀਓ ਦਰਾਗੀ ਦੇ ਵੱਲੋਂ। ਅੱਜ ਮਾਰੀਓ ਦਰਾਗੀ ਜਿਹੜੇ ਕਿ ਆਪਣੇ ਇੱਥੇ ਦੇ ਪ੍ਰੀਮੀਅਰ ਆ ਇਟਲੀ ਦੇ, ਉਹਨਾਂ ਨੇ ਪਲਾਤਸੋ ਕੀਜੀ ਦੇ ਵਿੱਚ ਆਪਣੇ ਜਿਹੜਾ ਇੱਕ ਜਿਹੜੀ ਸਪੀਚ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਟਲੀ ਦੇ ਵਾਸਤੇ ਨਵੇਂ ਜਿਹੜੇ ਰੂਲ ਆ ਜਾਂ ਜੋ ਨਵੀਆਂ ਚੀਜ਼ਾਂ ਇੱਥੇ ਹੋਣੀਆਂ ਉਹਨਾਂ ਬਾਰੇ ਜਿਹੜੇ ਉਹਨਾਂ ਨੇ ਕਾਫ਼ੀ ਜਿਹੜਾ ਆਨਸਰ ਜਿਹੜੇ ਆ ਕੀਤੇ ਆ। ਸਭ ਤੋਂ ਪਹਿਲਾਂ ਗੱਲ ਕਰੀ ਵੀਰੋ ਗ੍ਰੀਨ ਪਾਸ ਨੂੰ ਲੈ ਕੇ, ਇਹਨਾਂ ਨੇ ਗ੍ਰੀਨ ਪਾਸ ਦੇ ਉੱਤੇ ਜਿਹੜਾ ਆ ਨਵਾਂ ਆਨਸਰ ਦਿੱਤਾ ਆ। ਉਹਨਾਂ ਨੇ ਕਿਹਾ ਵੀ ਜਿਹੜਾ ਗ੍ਰੀਨ ਪਾਸ ਜਿੱਦਾਂ ਕਿ ਇਸ ਵਕਤ ਓਬਲੀਗਾਟੋਰੀ ਹੋ ਇਟਲੀ ਦੇ ਵਿੱਚ, ਇਹਨੂੰ ਜਿਹੜਾ ਆ ਹੋਰ ਇਹਨੂੰ ਐਕਸਟੈਂਡ ਕਰ ਦਿੱਤਾ ਜਾਣਾ ਅਗਲਾ ਫਿਊਚਰ ਦੇ ਵਿੱਚ ਵੀ। ਅਤੇ ਇਹ ਜਿਹੜਾ ਐਕਸਟੈਂਡ ਜਿਹੜਾ ਆ ਜਿਹਨੂੰ ਸਿਰਫ ਵੱਡੇ ਇਵੈਂਟ ਵਾਸਤੇ ਨਹੀਂ ਕੀਤਾ ਜਾਣਾ ਹੈਗਾ, ਉਹਨਾਂ ਨੇ ਕਿਹਾ ਵੀ ਜਿਹੜੇ ਇਕੱਲੇ ਵੱਡੇ ਇਵੈਂਟਾਂ ਵਾਸਤੇ ਨਹੀਂ, ਜਿਹੜੇ ਲੋਕਾਲੀ ਜਿਹੜੇ ਆ ਜਿਹੜੇ ਬੰਦ ਵਿੱਚ ਜਿਹੜੀਆਂ ਦੁਕਾਨਾਂ ਆ ਉਹਨਾਂ ਵਾਸਤੇ ਵੀ ਓਬਲੀਗਾਟੋਰੀ ਰੱਖਣਾ ਆ। ਅਤੇ ਜਿਹੜੇ ਮੈਜੀ ਦੀ ਟਰਾਂਸਪੋਰਟ ਹੀ ਆ ਉਹਨਾਂ ਵਾਸਤੇ ਵੀ ਜਿਹੜਾ ਆ ਇਹ ਜਿਹੜਾ ਆ ਰੱਖਣਾ ਆ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਗੀ ਦੀ ਲਵੋਰ ਹੋ ਜਾਣੀ ਕੰਮ ਦੇ ਉੱਤੇ ਵੀ ਗ੍ਰੀਨ ਪਾਸ ਜਿਹੜਾ ਅਸੀਂ ਓਬਲੀਗਾਟੋਰੀ ਜਿਹੜਾ ਆ ਇਹ ਕਰ ਦਿੱਤਾ ਜਾਣਾ ਆ। ਇਸ ਤੋਂ ਬਾਅਦ ਉਹਨਾਂ ਨੇ ਇੱਕ ਤੀਜੀ ਡੋਜ਼ ਨੂੰ ਲੈ ਕੇ ਵੀ ਗੱਲ ਕੀਤੀ ਆ। ਉਹਨਾਂ ਨੇ ਕਿਹਾ ਵੀ ਜਿਹੜਾ ਓਬਲੀਗੋ ਵਾਚੀ ਨਾਲ ਜਿਹੜਾ ਆ ਇਹ ਵੀ ਜਿਹੜਾ ਆ ਅਸੀਂ ਜਿਹੜਾ ਓਬਲੀਗਾਟੋਰੀ ਜਿਹੜਾ ਕਰ ਦਿੱਤਾ ਜਾਣਾ ਆ। ਇਸ ਤੋਂ ਇਲਾਵਾ ਬਾਕੀ ਤੀਜੀ ਡੋਜ਼ ਜਿਹੜੀ ਆ ਸਾਡੀ ਪ੍ਰੋਟੋਕੋਲ ਜਿਹੜੀ ਅਸੀਂ ਤਿਆਰ ਕੀਤੀ ਆ ਉਹਦੇ ਵੀ ਤੀਜੀ ਡੋਜ਼ ਅਸੀਂ ਜਿਹੜੀ ਆ ਰੱਖੀ ਆ ਵੀ ਲੋਕਾਂ ਤੀਜੀ ਡੋਜ਼ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਲੱਗੇਗੀ ਇਟਲੀ ਦੇ ਵਿੱਚ। ਇਸ ਤੋਂ ਇਲਾਵਾ ਵੀਰੋ ਗੱਲ ਕਰੀਏ ਸਕੂਲਾਂ ਦੇ ਬਾਰੇ, ਸਕੂਲਾਂ ਬਾਰੇ ਵੀ ਉਹਨਾਂ ਜਿਹੜਾ ਵੱਡਾ ਜਿਹੜਾ ਬਿਆਨ ਦਿੱਤਾ ਅੱਜ। ਉਹਨਾਂ ਨੇ ਕਿਹਾ ਵੀ ਆਪਾਂ ਜਿਹੜੇ ਸਤੰਬਰ ਦੇ ਐਂਡ ਤੱਕ ਜਿਹੜਾ ਸਾਡੇ ਇਟਲੀ ਵਿੱਚ 80% ਜਿਹੜੀ ਆਬਾਦੀ ਆ ਉਹਨਾਂ ਦਾ ਜਿਹੜਾ ਵੈਕਸੀਨ ਦਾ ਜਿਹੜਾ ਕੋਪਰ ਤੂਰਾ ਆ ਕੰਪਲੀਟ ਜਿਹੜਾ ਆ ਹੋ ਜਾਣਾ ਸਾਡਾ। 70% ਤੱਕ ਆਪਾਂ ਜਿਹੜੇ ਹੁਣ ਪਹੁੰਚ ਗਏ ਹਾਂ ਅਤੇ 80% ਤੱਕ ਸਤੰਬਰ ਦੇ ਐਂਡ ਤੱਕ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਕੰਮ ਆ ਪੂਰਾ ਜਿਹੜਾ ਹੋ ਜਾਣਾ ਵੈਕਸੀਨ ਦਾ। ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਬੱਚੇ ਸਕੂਲਾਂ ਦੇ ਵਿੱਚ ਹੈਗੇ ਆ, ਜਿੰਨੇ ਵੀ ਜਿਹੜੇ ਜੋ ਵੀ ਬੰਦਾ ਸਕੂਲਾਂ ਦੇ ਨਾਲ ਜੁੜਿਆ ਉਹਨਾਂ ਸਾਰਿਆਂ ਵਾਸਤੇ ਜਿਹੜਾ ਵੈਕਸੀਨ ਹੈ ਆਪਣੇ ਜ਼ਰੂਰ ਲਗਵਾਉਣ। ਫਿਲਹਾਲ ਹਲੇ ਬੱਚਿਆਂ ਵਾਸਤੇ ਉਹਨੇ ਓਬਲੀਗਾਟੋਰੀ ਨਹੀਂ ਕਿਹਾ, ਪਰ ਉਹਨੇ ਕਿਹਾ ਹੈਗਾ ਵੀ ਜ਼ਰੂਰ ਲਗਵਾ ਲੈਣ ਤਾਂ ਕਿ ਜਿਹੜਾ ਆਨੋ ਜਿਹੜਾ ਆ ਜੀ ਉਹ ਪ੍ਰੈਜੈਂਸਾਂ ਦੇ ਵਿੱਚ ਹੀ ਜਿਹੜਾ ਬੱਚਿਆਂ ਦਾ ਦੁਬਾਰਾ ਸਟਾਰਟ ਕੀਤਾ ਜਾਵੇ ਪ੍ਰੈਜੈਂਸ ਦੇ ਵਿੱਚ। ਅਤੇ ਇਸ ਤੋਂ ਇਲਾਵਾ ਇੱਕ ਹੋਰ ਜਿਹੜੀ ਵੱਡੀ ਅਪਡੇਟ ਹੈਗੀ ਆ ਉਹ ਇਹ ਹੈ ਵੀ ਜਿਹੜੇ ਮਿਨਿਸਟਰ ਜਿਹੜੇ ਇੰਸਟੀਟਿਊਸ਼ਨ ਦੇ ਮਿਨਿਸਟਰ ਆ ਬਿਆਂਕੀ, ਉਹਨਾਂ ਨੇ ਜਿਹੜੀ ਆ ਗੱਲ ਕੀਤੀ ਆ ਰੋਬਰਟੋ ਸਪਿਰਾਂਸਾ ਜੀ ਦੇ ਨਾਲ, ਜਲਮੀਨੀ ਦੇ ਨਾਲ ਅਤੇ ਜਵਾਨੀਨੀ ਦੇ ਨਾਲ, ਜਿਹਦੇ ਵਿੱਚ ਇਹਨਾਂ ਨੇ ਇੱਕ ਨਵਾਂ ਜਿਹੜਾ ਆ ਗੱਲ ਇੱਕ ਆਨਸਰ ਦਿੱਤਾ। ਉਹਨਾਂ ਨੇ ਕਿਹਾ ਵੀ ਜਿਹੜੇ ਕਲਾਸਾਂ ਦੇ ਵਿੱਚ ਸਟੂਡੈਂਟ ਜਿਹੜੇ ਆ, ਜੇਕਰ ਇੱਕ ਕਲਾਸ ਸਾਰੇ ਸਟੂਡੈਂਟ ਦੇ ਵਿੱਚ ਜਿਹੜੀ ਵੈਕਸੀਨ ਦੀ ਡਬਲ ਡੋਜ਼ ਕੰਪਲੀਟ ਹੋਈ ਆ, ਉਸ ਕਲਾਸ ਦੇ ਵਿੱਚ ਜਿਹੜੇ ਬੱਚੇ ਆਪਣੇ ਮਾਸਕ ਆ ਲਾ ਸਕਦੇ ਆ ਅਤੇ ਆਪਣੇ ਬੱਚੇ ਆ ਖੁਸ਼ੀ ਖੁਸ਼ੀ ਜਿੱਦਾਂ ਪਹਿਲਾਂ ਪੜ੍ਹਦੇ ਸੀ ਉਸ ਤਰ੍ਹਾਂ ਕਲਾਸ ਆਪਣੀ ਜਿਹੜੀ ਲਗਾ ਸਕਦੇ ਬਿਨਾਂ ਮਾਸਕ ਤੋਂ, ਜਿਹੜੀ ਕਿ ਬਹੁਤ ਵੱਡੀ ਅਪਡੇਟ ਆ। ਇਸ ਤੋਂ ਇਲਾਵਾ ਮਾਰੀਓ ਦਰਾਗੀ ਜੀ ਨੇ ਜਿਹੜੀ ਆ ਨੋ ਵੈਕਸ ਨੂੰ ਲੈ ਕੇ ਜੋ ਇਸ ਵਕਤ ਇਟਲੀ ਵਿੱਚ ਜਿਹੜੇ ਪ੍ਰੋਟੈਸਟ ਕਰ ਰਹੇ ਲੋਕ ਉਹਨਾਂ ਦਾ ਆਨਸਰ ਦਿੱਤਾ। ਉਹਨਾਂ ਨੇ ਕਿਹਾ ਵੀ ਜੇਕਰ ਸਾਡੀ ਗੌਰਮੈਂਟ ਜਿਹੜੀ ਆ ਅੱਗੇ ਜਾ ਰਹੀ ਆ ਇਹਦਾ ਮਤਲਬ ਇਹ ਆ ਵੀ ਪਾਰਲੀਮੈਂਟ ਦੇ ਵਿੱਚ ਸਾਨੂੰ ਜਿਹੜੀ ਆ ਪਾਵਰ ਸਾਡੇ ਕੋਲ ਆ, ਜੇਕਰ ਸਾਡੇ ਨਾਲ ਮੈਜੋਰਟੀ ਆ ਪਾਰਲੀਮੈਂਟ ਦੇ ਵਿੱਚ ਫਿਰ ਹੀ ਅਸੀਂ ਗੌਰਮੈਂਟ ਜਿਹੜੇ ਕੋਈ ਨਵੇਂ ਰੂਲ ਜਿਹੜੀ ਆ ਤਿਆਰ ਕਰਦੀ ਆ। ਇਸ ਤੋਂ ਇਲਾਵਾ ਉਹਨੇ ਕਿਹਾ ਵੀ ਜੇਕਰ ਕੋਈ ਹੁਣ ਪ੍ਰੋਟੈਸਟ ਕਰਦਾ ਆ ਉਹ ਡੈਮੋਕ੍ਰੇਸੀ ਪ੍ਰੋਟੈਸਟ ਆਪਣਾ ਕਰ ਸਕਦਾ, ਪਰ ਸਾਡੀ ਪਾਰਲੀਮੈਂਟ ਵਿੱਚ ਸਾਨੂੰ ਜੋ ਅਸੀਂ ਜਿਹੜੀ ਕਾਨੂੰਨ ਲੈ ਕੇ ਆਏ ਹਾਂ ਉਹਨੂੰ ਸਾਨੂੰ ਜਿਹੜੀ ਆ ਮੈਜੋਰਟੀ ਨੇ ਹਾਂ ਕੀਤੀ ਉਸ ਕਾਨੂੰਨ ਨੂੰ, ਸੋ ਇਸ ਕਰਕੇ ਉਹ ਜਿਹੜਾ ਕਾਨੂੰਨ ਹੈ ਅਸੀਂ ਜਿਹੜਾ ਵਾਪਸ ਨਹੀਂ ਲੈਣਾ। ਜੇਕਰ ਕੋਈ ਪ੍ਰੋਟੈਸਟ ਕਰਨਾ ਚਾਹੁੰਦਾ ਤਾਂ ਉਹ ਬਿਲਕੁਲ ਕਰ ਸਕਦਾ ਆ, ਪਰ ਇੱਕ ਲਿਮਿਟ ਹੈ ਉਹਨਾਂ ਦੀ ਵੀ। ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਇਹ ਗ੍ਰੀਨ ਪਾਸ ਜਿਹੜਾ ਅਸੀਂ ਰੂਲ ਲੈ ਕੇ ਆਏ ਵਾਪਸ ਜਿਹੜਾ ਆ ਨਹੀਂ ਕਰਨਾ। ਅਤੇ ਇਸ ਸਪੀਚ ਦੇ ਵਿੱਚ ਉਹਨਾਂ ਨੇ ਲਾਸਟ ਦੇ ਵਿੱਚ ਜਿਹੜਾ ਜੀ ਥੋੜ੍ਹੇ ਜੋ ਇਸ ਵਕਤ ਜਿਹੜਾ ਪੋਲੀਟਿਕ ਇਸ਼ਤਿਹਾਰ ਆ ਜੋ ਕਿ ਬਾਹਰ ਇਸ ਵਕਤ ਪੂਰੀ ਦੁਨੀਆ 'ਚ ਹੋ ਰਿਹਾ ਉਹਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਆ। ਅਫਗਾਨਿਸਤਾਨ ਦੀ ਵੀ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਸੋਲਜਰ ਜਿਹਨਾਂ ਨੇ ਇਹ ਕੰਮ ਕੀਤਾ ਆ ਉਹਨਾਂ ਨੂੰ ਅਸੀਂ ਜਿਹੜਾ ਸਲਿਊਟ ਕਰਦੇ ਹਾਂ, ਉਹਨਾਂ ਨੇ ਸਾਡੀ ਮਿਲਟਰੀ ਦਾ ਜਿਹੜੇ ਕਾਫ਼ੀ ਇਹਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਿਆ ਆ। ਅਤੇ ਇਸ ਵਕਤ ਇਟਲੀ ਦੇ ਵਿੱਚ ਤਕਰੀਬਨ 5000 ਜਿਹੜਾ ਬੰਦਾ ਆ ਉੱਥੋਂ ਆਇਆ ਆ, ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਜਿਹੜਾ ਇਹਨਾਂ ਦਾ ਫਿਊਚਰ ਜਿਹੜਾ ਆ ਉਹਦੇ ਬਾਰੇ ਸੋਚਿਆ ਜਾਵੇ। ਇਸ ਤੋਂ ਬਾਅਦ ਇਹਨਾਂ ਨੇ ਇੱਕ ਨਵੀਂ ਜਿਹੜੀ ਮੀਟਿੰਗ ਹੋਣੀ ਹੈ ਅੱਜ ਸ਼ਾਮ ਜਿਹੜੇ ਫਰਾਂਸ ਦੇ ਪ੍ਰੈਜੀਡੈਂਟ ਆ ਮਾਕਰੋਨ ਉਹਨਾਂ ਦੇ ਨਾਲ ਜਿਹੜੀ ਆ ਇੱਕ ਹੋਰ ਜਿਹੜੀ ਮੀਟਿੰਗ ਹੋਣੀ ਜਿਹਦੇ ਵਿੱਚ ਪੂਰੀ ਯੂਰੋਪੀਅਨ ਯੂਨੀਅਨ ਜਿਹੜੀ ਆ ਬੈਠੇਗੀ। ਅਤੇ ਆਉਣ ਵਾਲੇ ਜਿਹੜਾ ਜੋ ਵੀ ਪੋਲੀਟਿਕਸ ਦੀਆਂ ਗੱਲਾਂ ਬਾਤਾਂ ਯੂਰੋਪੀਅਨ ਯੂਨੀਅਨ ਨੇ ਕੀ ਨਵੇਂ ਫੈਸਲੇ ਲੈਣੇ ਆ ਉਹਦੇ ਬਾਰੇ ਜਿਹੜੀ ਗੱਲਬਾਤ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਊਗੀ। ਜੋ ਸਿਚੁਏਸ਼ਨ ਇਸ ਵਕਤ ਲੀਬੀਆ ਦੀ ਆ ਉਹਦੀ ਜਿਹੜੀ ਆ ਫਿਊਚਰ ਜਿਹੜਾ ਦੇਖਿਆ ਜਾਣਾ ਇਸ ਵਕਤ। ਇਸ ਤੋਂ ਇਲਾਵਾ ਗੱਲ ਕਰੀਏ ਇੱਕ ਹੋਰ ਅਪਡੇਟ ਦੀ, ਟੈਕਨੋਲੋਜੀ ਦੇ ਨਾਲ ਜੁੜੀ ਹੋਈ ਆ। ਵਿੰਡੋਜ਼ ਕੰਪਿਊਟਰ ਤੁਹਾਨੂੰ ਪਤਾ ਹੋਣਾ ਸਾਰਿਆਂ ਕੋਲ, ਜਿਹੜੇ ਜ਼ਿਆਦਾਤਰ ਜਿਹੜੇ ਲੋਕ ਵਿੰਡੋਜ਼ ਕੰਪਿਊਟਰ ਹੀ ਚਲਾਉਂਦੇ ਆ। ਅਤੇ ਵਿੰਡੋ 10 ਤੱਕ ਜਿਹੜੇ ਆ ਇਸ ਵਕਤ ਜਿਹੜੀ ਆ ਔਨਲਾਈਨ ਜਿਹੜੀ ਹੈਗੀ ਆ ਦੁਨੀਆ ਦੇ ਵਿੱਚ। ਅਤੇ ਵਿੰਡੋ 10 ਤੋਂ ਬਾਅਦ ਲੋਕਾਂ ਨੂੰ ਲੱਗ ਰਿਹਾ ਸੀਗਾ ਵਿੰਡੋ 10 ਤੋਂ ਬਾਅਦ ਹੋਰ ਵਿੰਡੋ ਜਿਹੜੀ ਆ ਨਹੀਂ ਆਉਣੀ ਹੁਣ ਕੰਪਿਊਟਰ ਦੇ ਵਿੱਚ, ਪਰ ਇਹ
ਪਰ ਉਹਨਾਂ ਨੇ ਮਾਰੀਓ ਦਰਾਗੀ ਜੀ ਨੇ ਉਹਨਾਂ ਨੂੰ ਜਿਹੜਾ ਡਿਫੈਂਡ ਕੀਤਾ, ਉਹਨਾਂ ਨੇ ਕਿਹਾ ਵੀ ਉਹ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਕੰਮ ਕਰ ਰਹੇ ਆ ਅਤੇ ਪਹਿਲਾਂ ਵੀ ਉਹਨਾਂ ਨੇ ਕੀਤਾ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਆਪਣਾ ਕੰਮ ਹੈ ਇੱਦਾਂ ਕਰਦੇ ਰਹਿਣਗੇ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਫਸਟ ਲਾਈਨ ਦੇ ਵਿੱਚ ਖੜ੍ਹਦੇ ਆ ਜਦੋਂ ਇਹ ਬਿਮਾਰੀ ਚੱਲੀ ਆ, ਜਰਨਲਿਸਟ ਹੋ ਗਏ, ਜਿੰਨੇ ਵੀ ਡਾਕਟਰ ਆ ਜਾਂ ਜਿੰਨੇ ਵੀ ਜਿਹੜੇ ਇਹ ਵਰਕਰਸ ਆ ਜਿਹੜੇ ਇਸ ਲਾਈਨ ਦੇ ਵਿੱਚ ਪਹਿਲਾ ਨੰਬਰ ਜਿਹਨਾਂ ਦਾ ਆਉਂਦਾ ਆ, ਉਹਨਾਂ ਨੂੰ ਵੀ ਜਿਹੜੀ ਆ ਉਹਨਾਂ ਦੀ ਵੀ ਜਿਹੜੀ ਆ ਹੈਲਪ ਕੀਤੀ ਆ, ਕਿਉਂਕਿ ਜਿਹੜੇ ਨੋ ਵੈਕਸ ਵਾਲੇ ਬੰਦੇ ਆ ਉਹ ਜਿਹੜੇ ਕਾਫੀ ਜ਼ਿਆਦਾ ਖਿਲਾਫ਼ ਆ ਇਹਨਾਂ ਲੋਕਾਂ ਦੇ, ਡਾਕਟਰਾਂ ਦੇ, ਜਰਨਲਿਸਟ ਜਿੰਨੇ ਵੀ ਬੰਦੇ ਆ, ਇਹਨਾਂ ਦੇ ਨੰਬਰ ਜਿਹੜੇ ਆ ਪਾਏ ਗਏ ਆ ਔਨਲਾਈਨ ਅਤੇ ਕਾਫੀ ਇਹਨਾਂ ਦੇ ਨਾਲ ਜਿਹੜੀ ਆ ਬਦਸਲੂਕੀ ਕੀਤੀ ਗਈ ਆ। ਸੋ ਇਸ ਕਰਕੇ ਇਹਨਾਂ ਨੇ ਕਿਹਾ ਵੀ ਇਹਨਾਂ ਦੀ ਜਿਹੜੀ ਆ ਇਹ ਕੰਮ ਜਿਹੜਾ ਕੀਤਾ ਸਹੀ ਨਹੀਂ ਹੈਗਾ, ਅਸੀਂ ਇਹਨਾਂ ਦੀ ਜਿਹੜੀ ਆ ਨਿੰਦਾ ਕਰਦੇ ਹਾਂ ਜਿਹੜਾ ਕੰਮ ਤੁਸੀਂ ਕੀਤਾ ਆ ਇਹਨਾਂ ਦੇ ਨਾਲ। ਇਸ ਤੋਂ ਬਾਅਦ ਵੀਰੋ ਗੱਲ ਕਰਦੇ ਹਾਂ ਅਗਲੀ ਅਪਡੇਟ ਦੀ। ਅਗਲੀ ਅਪਡੇਟ ਆਪਣੀ ਆ ਰਹੀ ਹੈਗੀ ਆ ਜਿੰਬੇ ਤੋਂ। ਜਿੰਬੇ ਨਾਮ ਆ, ਕੋਈ ਕੰਟਰੀ ਨਹੀਂ ਹੈਗੀ ਇਹ, ਇਟਲੀ ਦੀ ਆ। ਇਟਲੀ ਦੇ ਵਿੱਚ ਜਿਹੜਾ ਇਸ ਵਕਤ ਜਿਹੜੇ ਜਿਨ੍ਹਾਂ ਦੀ ਉਮਰ 50 ਸਾਲ ਤੋਂ ਜ਼ਿਆਦਾ ਆ ਉਹਨਾਂ ਦੀ ਤਕਰੀਬਨ ਜਿਹੜੀ ਗਿਣਤੀ ਆ ਕਾਫੀ ਜ਼ਿਆਦਾ ਆ, ਅਤੇ 3.3 ਮਿਲੀਅਨ ਬੰਦਾ ਉਹਨਾਂ ਦੇ ਵਿੱਚੋਂ ਐਸਾ ਆ, ਯਾਨੀ ਕਿ 33 ਲੱਖ ਬੰਦਾ ਐਸਾ ਆ ਜਿਨ੍ਹਾਂ ਨੇ ਹਜੇ ਤੱਕ ਆਪਣੀ ਵੈਕਸੀਨ ਦੀ ਇੱਕ ਵੀ ਡੋਜ਼ ਆਪਣੇ ਨਹੀਂ ਲਗਵਾਈ। ਸੋ ਤੁਸੀਂ ਜੇਕਰ ਸੋਚ ਰਹੇ ਹਾਂ ਵੀ ਸਾਰਿਆਂ ਲੋਕਾਂ ਨੇ ਇੱਥੇ ਵੈਕਸੀਨ ਆਪਣੀ ਲਗਵਾ ਲਿਆ, ਇਹ ਗੱਲ ਬਿਲਕੁਲ ਗਲਤ ਆ। 50 ਸਾਲ ਤੋਂ ਵੱਧ ਜਿਹੜਾ ਇੰਨਾ ਜ਼ਿਆਦਾ ਬੰਦਾ, 33 ਲੱਖ ਬੰਦਾ ਐਸਾ ਜਿਹੜਾ ਬਿਨਾਂ ਵੈਕਸੀਨ ਤੋਂ ਇੱਥੇ ਘੁੰਮ ਰਿਹਾ ਆ, ਅਤੇ ਇਹਨਾਂ ਨੇ ਕਿਹਾ ਵੀ ਜੇਕਰ ਕੋਈ ਆਪਣੀ ਵੈਕਸੀਨ ਬੰਦਾ ਲਗਵਾਉਂਦਾ ਆ ਉਹਦੀ ਜਿਹੜੀ ਪ੍ਰੋਟੈਕਸ਼ਨ ਆ ਮਰਨ ਤੋਂ ਉਹ ਜਿਹੜੀ ਗਿਣਤੀ ਆ 94% ਤੱਕ ਜਿਹੜੀ ਉਹਦੀ ਪ੍ਰੋਟੈਕਸ਼ਨ ਜਿਹੜੀ ਆ ਹੋ ਜਾਂਦੀ ਆ, ਵੀ 100 ਤੋਂ 94% ਚਾਂਸ ਵੀ ਬੰਦੇ ਦੀ ਮੌਤ ਨਹੀਂ ਹੋਣੀ, ਨਾ ਹੀ ਬੰਦੇ ਨੂੰ ਰਿਕਵਰੀ ਕਰਨ ਦੀ ਲੋੜ ਪੈਣੀ ਹਸਪਤਾਲ ਦੇ ਵਿੱਚ। ਅਤੇ ਜਿਹੜੇ ਨੇ ਆਪਣੇ ਵੈਕਸੀਨ ਨਹੀਂ ਲਗਵਾਇਆ ਉਹਨਾਂ ਨੂੰ ਵੀ ਕਿਹਾ ਵੀ ਆਪਣੇ ਵੈਕਸੀਨ ਤੁਸੀਂ ਜ਼ਰੂਰ ਲਗਵਾ ਲਓ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਅਗਲੀ ਅਪਡੇਟ ਦੀ। ਪੋਂਤਰੇ ਮੋਲੀ ਦੇ ਵਿੱਚ ਅੱਜ ਜਿਹੜਾ ਇੱਕ ਘਟਨਾ ਵਾਪਰੀ, ਅੱਜ ਸਵੇਰੇ ਮਾਸਾ ਕਰਾਰ ਦੇ ਵਿੱਚ ਜਿਹੜਾ ਇਹ ਇਲਾਕਾ ਪੈਂਦਾ ਆ ਪੂਰਾ, ਜਿਹਦੇ ਵਿੱਚ ਇੱਕ ਜਿਹੜਾ ਆ ਇੱਕ ਘਰ ਆ ਜਿਹੜਾ 2 ਪਿਆਨੀ ਦਾ ਘਰ ਸੀਗਾ ਇਹ ਕਹਿ ਸਕਦੇ ਹਾਂ ਆਪਾਂ ਇਹਨੂੰ, ਜਿਹੜਾ ਕਿ ਟਿੱਠ ਗਿਆ। ਅਤੇ ਇਹ ਜਿਹੜਾ ਜਦੋਂ ਡਿੱਗਿਆ ਇਹ ਜਿਹੜਾ ਘਰ, ਇਹਦਾ ਕਾਰਨ ਇਹ ਸੀਗਾ ਵੀ ਇਹਦੇ ਵਿੱਚ ਅੰਦਰ ਜਿਹੜਾ ਕੋਈ ਜਿਹੜਾ ਐਕਸਪਲੋਜ਼ਨ ਜਿਹੜਾ ਹੋਇਆ ਆ ਜਿਹਦੇ ਕਰਕੇ ਜਿਹੜਾ ਇੱਕਦਮ ਜਿਹੜਾ ਆ ਅੰਦਰੋਂ ਬੰਬ ਵਾਂਗੂ ਫਟਿਆ ਆ। ਅਤੇ ਜਿਸ ਟਾਈਮ ਜਿਹੜੀ ਸਾਰੀ ਘਟਨਾ ਹੋਈ ਹੈ ਜੀ ਉਸੇ ਵਕਤ ਫਿਰ ਜਿਹੜੇ ਬਿਜਲੀ ਦੀ ਫੋਕ ਜਿਹੜੇ ਹੁੰਦੇ ਉੱਥੇ ਆਏ ਆ ਅਤੇ ਉਹਨਾਂ ਨੇ ਕਾਫੀ ਤਕਰੀਬਨ ਕਈ ਘੰਟੇ ਨੂੰ ਲੱਗ ਗਏ, ਅਤੇ ਕਈ ਘੰਟਿਆਂ ਦੇ ਬਾਅਦ ਉਹਨੂੰ ਇੱਕ 88 ਸਾਲ ਜਿਹੜਾ ਬੰਦਾ ਸੀਗਾ ਜੀ ਅੰਦਰ ਜਿਹੜਾ ਉਹ ਜਿਹੜਾ ਆ ਜਿਹੜਾ ਮਲਵਾ ਸੀਗਾ ਜੋ ਉਹਦੇ ਥੱਲੇ ਜਿਹੜਾ ਦੱਬਿਆ ਮਿਲਿਆ, ਅਤੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਸੀਗੀ। ਅਤੇ ਵੀਰੋ ਜਿਸ ਟਾਈਮ ਇਹ ਜਿਹੜਾ ਘਟਨਾ ਵਾਪਰੀ ਉਸ ਟਾਈਮ ਉਸ ਘਰ ਦੇ ਵਿੱਚ ਇਕੱਲੇ ਇਹ 88 ਸਾਲ ਦੇ ਜਿਹੜੇ ਬਜ਼ੁਰਗ ਸੀਗੇ ਘਰ ਦੇ ਵਿੱਚ, ਅਤੇ ਹੋਰ ਕੋਈ ਬੰਦਾ ਅੰਦਰ ਹੈ ਨਹੀਂ ਸੀਗਾ, ਜਿਹਦੇ ਕਰਕੇ ਇਹ 2 ਮੰਜ਼ਿਲ ਜਿਹੜਾ ਘਰ ਸੀਗਾ ਜਦੋਂ ਇਹ ਅੱਗ ਲੱਗੀ ਆ ਅਤੇ ਥੱਲੇ ਜਿਹੜਾ ਡਿੱਗਿਆ ਅਤੇ ਉਹ ਜਿਹੜੇ ਥੱਲੇ ਬੈਠੇ ਸੀਗੇ ਥੱਲੇ ਹੀ ਉਹਨਾਂ ਦੇ ਆ ਗਏ। ਅਤੇ ਬਾਕੀ ਇਸ ਤੋਂ ਬਾਅਦ ਜਿਹੜੀ ਜਾਣਕਾਰੀ ਪਤਾ ਲੱਗੀ ਹੈ ਉਹਦੇ ਵਿੱਚ ਪਤਾ ਲੱਗਾ ਵੀ ਇਹ ਜਿਹੜੀ ਗੈਸ ਦਾ ਜਿਹੜਾ ਐਕਸਪਲੋਜ਼ਨ ਹੋਇਆ ਜੀ, ਗੈਸ ਜਿਹੜੀ ਲੀਕ ਹੋ ਰਹੀ ਸੀ ਘਰ ਦੇ ਵਿੱਚ, ਗੈਸ ਦੇ ਕਰਕੇ ਜਿਹੜੀ ਸਾਰਾ ਪਟਾਕਾ ਜਿਹੜਾ ਪਿਆ ਆ। ਸੋ ਵੀਰੋ ਆਪਣੇ ਘਰ ਦੇ ਵਿੱਚ ਤੁਸੀਂ ਜੇਕਰ ਤੁਹਾਡੇ ਗੈਸ ਸਾਰਿਆਂ ਦੀ ਹੈਗੀ ਆ, ਗੈਸ ਦਾ ਖਾਸ ਖਿਆਲ ਰੱਖਿਆ ਕਰੋ, ਰਾਤ ਨੂੰ ਜਿਹੜੀ ਹੈ ਗੈਸ ਬੰਦ ਕਰਕੇ ਹੀ ਸੋਣਾ ਚਾਹੀਦਾ ਹਮੇਸ਼ਾ। ਇਸ ਤੋਂ ਬਾਅਦ ਵੀਰੋ ਗੱਲ ਕਰੀਏ ਗੇਮ ਦੀ, ਸਪੋਰਟ ਦੀ। ਅਗਲੇ ਸਾਲ ਕਤਰ ਦੇ ਵਿੱਚ ਜਿਹੜਾ 2022 ਦੇ ਵਿੱਚ ਵਰਲਡ ਕੱਪ ਜਿਹੜੇ ਆ ਜੀ ਕਾਲਚੋ ਦੇ ਜਿਹੜੇ ਹੁਣ ਜਿਹੜਾ ਹੋਣਾ ਆ, ਹਰ 4 ਸਾਲਾਂ ਬਾਅਦ ਜਿਹੜਾ ਇਹ ਕੱਪ ਹੁੰਦਾ ਆ, ਅਤੇ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਟੀਮਾਂ ਜਿਹੜੀਆਂ ਜੀ ਖੇਲਣ ਜਿਹੜੀਆਂ ਆਉਣੀਆਂ। ਅਤੇ ਇਸ ਵਕਤ ਜਿਹੜਾ ਆ ਇਟਲੀ ਜਿੱਤਿਆ ਸੀਗਾ ਆ ਜਿਹੜੇ ਕੱਪ, ਹੁਣ ਪਹਿਲੇ ਜਿਹੜੀ ਯੂਰਪ ਕੱਪ ਹੋ ਕੇ ਹਟਿਆ, ਹੁਣ ਇਟਲੀ ਦੀ ਜਿਹੜਾ ਅਗਲੀ ਅੱਖ ਜਿਹੜੀ ਆ ਉਹ ਹੈਗੀ ਆ ਵਰਲਡ ਕੱਪ ਦੇ ਉੱਤੇ। ਅਤੇ ਇਹਦੇ ਬਾਰੇ ਅਸੀਂ ਜੇ ਤਾਂ ਗੁੱਡ ਨਿਊਜ਼ ਜਿਹੜੀ ਆਪਾਂ ਬੈਸਟ ਆਫ ਲੱਕ ਕਰਦੇ ਹਾਂ ਵੀ ਇਟਲੀ ਜਿਹੜਾ ਆ ਵਰਲਡ ਕੱਪ ਨੂੰ ਵੀ ਜਿਹੜਾ ਜ਼ਰੂਰ ਹਾਸਲ ਕਰੇ। ਇਸ ਤੋਂ ਇਲਾਵਾ ਗੱਲ ਕਰੀਏ ਵੀਰੋ ਵੈਦਰ ਦੀ, ਕੱਲ੍ਹ ਨੂੰ 3 ਤਰੀਕ ਹੈ, ਕੱਲ੍ਹ ਨੂੰ ਜਿਹੜਾ ਟੈਂਪੋ ਜਿਹੜਾ ਆ ਜੀ ਖਰਾਬ ਰਹਿਣਾ ਇਟਲੀ ਦਾ, ਅਤੇ ਜਿਹੜਾ ਵੀਕਐਂਡ ਆਉਣਾ ਆ ਸ਼ੁੱਕਰ ਸ਼ਨੀ ਐਤਵਾਰ, ਕਾਫੀ ਇਲਾਕਿਆਂ ਦੇ ਵਿੱਚ ਜਿਹੜੇ ਆ ਬਾਰਿਸ਼ ਪੈਣ ਦੀ ਸੰਭਾਵਨਾ ਕਾਫੀ ਜ਼ਿਆਦਾ ਆ, ਗੜੇ ਪੈਣ ਦੀ ਸੰਭਾਵਨਾ ਵੀ ਜਿਹੜੀ ਆ ਕਾਫੀ ਜ਼ਿਆਦਾ, ਮੌਸਮ ਜਿਹੜਾ ਆਲ ਓਵਰ ਆਪਣਾ ਖਰਾਬ ਜਿਹੜਾ ਹੋਣ ਦੀ ਸਥਿਤੀ ਜਿਹੜੀ ਆ ਬਣੀ ਹੋਈ ਆ। ਬਾਕੀ ਵੀਰੋ ਇਹ ਸੀਗੀ ਆਪਣੀ ਅੱਜ ਦੀਆਂ ਕੁਝ ਨਵੀਆਂ ਅਪਡੇਟਸ। ਇਸ ਤੋਂ ਪਹਿਲਾਂ ਅਸੀਂ ਇੱਕ ਵੀਡੀਓ ਜਿਹੜੀ ਅਪਲੋਡ ਕੀਤੀ ਹੋਈ ਹੈ ਚੈਨਲ 'ਤੇ, ਉੱਥੇ ਤੁਸੀਂ ਜਾ ਕੇ ਦੇਖੀ ਆ, ਤੁਹਾਡਾ ਧੰਨਵਾਦ। ਜੇ ਨਹੀਂ ਦੇਖੀ ਤਾਂ ਜਾ ਕੇ ਇੱਕ ਵਾਰ ਚੈੱਕ ਜ਼ਰੂਰ ਕਰ ਲਿਓ। ਅੱਜ ਵਾਸਤੇ ਨੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕੱਲ੍ਹ ਦੀਆਂ ਅਪਡੇਟ ਦੇ ਨਾਲ। ਤਦ ਤੱਕ ਲਈ ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।